हाँ जी, किवें ने मेरे सारे दोस्तों, की हाल ने? तो अज अपना एग्रीकल्चर का 6वां लैक्चर शुरू हो जा रहा है, ठीक है जी। तो तुम पहले वाले लैक्चर जो एक बार रिपीट करके हो चंगी तरह रिवीजन कर लियो। तो आ लैक्चर है जोड़ा, ये है तो अपना जो अपने विटामिन है उन्होंने बारे है। तो यह पढ़ना बहुत जरूरी है क्योंकि यहाँ एग्रीकल्चर ना भी संबंध है गा, तो सूँ पढ़ना पेगा, ठीक है। थोड़े दो बेनीफिट देगा, नहीं तो यह सूँ सैंस के सब्जेक्ट, जो सैंस के भी कोई प्रश्न आता ना तो उद भी क्लीयर हो जाऊ। तो एग्रीकल्चर के टॉपिक भी यह जी बुक्स बहुत वधिया बुक्स ने जोड़े जो सर दें उन्होंने देखा तो उन्होंने टॉपिक पिया है, ठीक है जी। बाकी देखो हूँ आप शुरू कर लगे हैं ये लैक्चर अपना। पहला सब तो पहले आप गल करेंगे विटामिन ए। विटामिन ए का जो नाम है दूसरा जो साइंटिफिक नाम होता वो पक्का याद होना चाहिए, रेटिनॉल, ठीक है जी। इफेक्ट यदि घाटना की प्रॉब्लम आती है, यदि घाटना की आ जाता बच्चे नाइट ब्लाइंडनेस, जिन्होंने आप कहने अंधराता, जिन्होंने आप अंधराता कहने हैं, तो ठीक है जी। विटामिन ए की घाटना की आता अंधराता, एक गल याद रखनी है। तो जिन्होंने आप लाइट लाइट नाइट ब्लाइंडनेस भी कह देने, दूसरे पास एक मतलब ग्रोथ फेलर जी अपनी ग्रोथ होने लग रही है उस भी फेल होने लग जाता बंदा, मतलब उन्ना शरीर ग्रोथ नहीं करता। इस तो बाद जिहड़ा अपना नाइट ब्लाइंडनेस है, ठीक है जी, नाइट ब्लाइंडनेस है, इनू दूसरा नाम इहदा की हैगा ज्यूरोफाटमिया, ठीक है। ये याद है जिहड़ा करना तुसीं ना, ये याद करना चंगी तरह, क्योंकि कई बार लैंड नाइट ब्लाइंडनेस ना देणगे तुहानूं, उहदे थां ते अपना ज्यूरोपैथलीमिया दे देणगे, ठीक है जी। तो वह पक्की याद होना चाहिए, दोनों का मतलब सेम है, दोनों का मतलब लैंड ब्लाइंडनेस ही है, ठीक है जी। दूसरी गल जी, अपने कि सोर्स कि कितों प्राप्त किया जाता, यह किया जाता गा लीवर इन रिच सोर्स, मिल्क, कैरट, पपाया, तो मैंगो, ठीक है जी। इन चीज़ों तो यह प्राप्त किया जाता, आ सारा पहला सब तो ज़्यादा इंपोर्टेंट है, महत्वपूर्ण है, तुम पक्का याद कर लो। नंबर दो ते हुण दूसरी गल आ गई विटामिन बी की। विटामिन बी दे विच देखो तुहानू ए दा पता लग गया, देखो तुहानू ट्रिक दसदा विटामिन ए दी याद करन दी, विटामिन ए नू कैसे याद करांगे, विटामिन ए नू आपां याद करने ट्रिक देख लो जी। विटामिन ए, ए दे की पैंदा अंधराता, ए दे की पैंदा अंधराता, विटामिन ए तो की याद रखियो अंधराता, ठीक है जी। घाट करने नाल हुंदी है की हुंदा ना, मतलब रात नू दिसण लग जा, रात नू दिसण हट जांदा बंदे नू, सूरज छुपन तो बाद उसनू दिसण हट जांदा। उहदे दो नेम ने नाइट ब्लाइंडनेस, ठीक है जी। दूसरे पास की करिया से अपना ज्यूरोपैथलीमिया, ओके जी। तो दूसरे पास गल आ गई, हुण आपां गल करदे हां विटामिन बी की। जिहड़ा विटामिन बी है, इहदी वी तुहानूं ट्रिक दसदा, विटामिन बी की घटना की हुंदा, बी जिवें ए दे अंदर आता, बी ते बेरी बेरी, बी ते बेरी बेरी, ऐं याद कर लो ट्रिक तरह एक नाल, ठीक है जी। इस तों बाद इह कितों मिलदा, राइस पोलशिंग, जिहड़े राइस पोलशिंग करे हुए हुंदे हैगे, लीफ वेज मतलब जिहड़ियां वेज वाली सब्जियां हुंदियां पत्तियां तों, मच्छी तों, अंडे तो मीट तो, ठीक है जी। आता जे तुसीं कोई मिस कर दोगे कोई बड़ी वड्डी गल है नहीं, क्योंकि ये नहीं पूछा जाता हुंदा अज्जे टाइम, अज्जे टाइम तो दो चीज़ां मेन होंगे, एक तो जी घटना किहड़ा रोग हुंदा, तो दूसरा इहदा साइंटिफिक नेम की है। क्योंकि आ देखो जिवें हुण विटामिन बी बारा ये सेम सोम चीज़ां तो मिल जाता यार, एड्डी कोई गल नहीं हुंदी, ठीक है जी। हुण गल करते अपना विटामिन ए विटामिन बी। देखो बी दे भी गाह कई पार्ट ने, देखो तुसीं सीधा याद कर लियो विटामिन बी वन, बी टू, बी फाइव, बी सिक्स, बी बारह, ठीक है जी, चार ने यह। तो ये चंगी तरह याद करो, ये मेन मेन है ये, तो बिच ये एक दो है से आप मतलब ये दिते नहीं है उन्होंने, जिमें कि बी सैवन से वो दिता नहीं है। तो देखो बी वन तो आप थायमिन नहीं कहने, ठीक है। तो बी टू आप कहेंगे राइबो, बी फाइव में की कहेंगे निको निकोटीन, तो बी सिक्स में की कहेंगे पायरीडॉक्सिन, बी बारह में की कहेंगे आप कोबलमाइन, ठीक है जी। ये गल याद रखनी, इन्होंने साइंटिफिक नाम भी याद कर लियो। तो हुण आपां गल करांगे बी टू की। बी टू हैगा राइबोफ्लेविन, राइबोफ्लेविन जिहड़ा हुंदा गा इहदी घटना की हो जाता, इहदा की हो जाता स्किन अपनी पटन लग जाती, जिवें अड्डियां पटन लग गईआं, लिप्स पटन लग गए, ठीक है। इहनूं आपां की कहिंदे फोटोफोबिया, कि डिप्रेशन आ सकदा कि फोटोफोबिया, किहड़े विटामिन की घटना हो जाता, तां उत्थे बी वन, बी टू, बी फाइव, बी सिक्स होगा, तां फिर बी टू याद रखना, ठीक है जी। आह तुसीं अपने आप ही याद कर लो, जिवें तुहानूं पहलां मैं दस्सिया होया गा। इस तों बाद बी फाइव, बी फाइव नूं की कहा जाता निकोटीनामाइड, निकोटीनामाइड इहदी घटना की हो जाता प्लैगरा, तो ब्लैक टॉग, ठीक है जी। इस तों बाद विटामिन बी सिक्स नाल की कहा जाता इहनूं पैरीडॉक्सिन, इहदी घटना की हो जाता डीजनरेशन ऑफ नर्वस,
ਠੀਕ ਹੈ ਨਾ, ਮਤਲਬ ਜਿਹੜੀਆਂ ਆਪਣੀਆਂ ਨਾੜਾਂ ਹੈਗੀਆਂ ਹੁੰਦੀਆਂ, ਨਰਵਸ ਹੁੰਦੀਆਂ ਆਪਣੀਆਂ, ਨਰਵਸ ਸਿਸਟਮ ਦਾ ਦਿਮਾਗ ਨਾਲ ਜੁੜਿਆ ਹੋਇਆ ਹੁੰਦਾ ਆਪਣਾ, ਅਤੇ ਇਹਦੇ ਨਾਲ ਮਤਲਬ ਡੀਗਰੇਸ਼ਨ ਹੋਣ ਲੱਗ ਜਾਂਦੀ ਹੈ ਜੀ, ਡੀਜਨਰੇਸ਼ਨ ਹੋਣ ਲੱਗ ਜਾਂਦੀ ਹੈ। ਓਕੇ ਜੀ, ਅਤੇ ਇਹਦੇ ਬਾਅਦ ਬੀ ਬਾਰ੍ਹਾਂ ਦਾ ਕੀ ਨਾਮ ਆ, ਕੋਬਲ ਮਾਈਨ। ਠੀਕ ਹੈ ਜੀ, ਕਈ ਵਾਰੀ ਪ੍ਰਸ਼ਨ ਇੱਕ ਹੋਰ ਵੀ ਆ ਜਾਂਦਾ ਤਾਂ ਬੀ 12 ਦਾ, ਬੀ 12 ਦੇ ਇਹ ਪ੍ਰਸ਼ਨ ਯਾਦ ਕਰ ਲਓ। ਕਈ ਵਾਰੀ ਪੁੱਛਣ ਲੱਗੇ ਕੋਬਾਲਟ, ਜਿਹੜਾ ਕੋਬਾਲਟ ਹੁੰਦਾ ਜੀ, ਇਹ ਕਿਹੜੇ ਮਤਲਬ ਵਿਟਾਮਿਨ ਦੇ ਵਿੱਚ ਪਾਇਆ ਜਾਂਦਾ, ਬੀ 12 ਦੇ ਵਿੱਚ ਪਾਇਆ ਜਾਂਦਾ, ਪ੍ਰਸ਼ਨ ਡਾਇਰੈਕਟ ਪੁੱਛਿਆ ਜਾਣਾ ਗਾ ਕਿ ਕੋਬਾਲਟ ਇਹ ਪ੍ਰਸ਼ਨ ਅੱਗੇ ਵੀ ਆਇਆ ਹੋਇਆ ਗਾ। ਓਕੇ ਜੀ, ਹੁਣ ਆਪਾਂ ਇੱਥੋਂ ਤੱਕ ਯਾਦ ਕਰ ਲਿਆ, ਦੇਖੋ ਆਪਾਂ ਇੰਨਾ ਕਰ ਲਿਆ, ਹੁਣ ਇੱਕ ਵਾਰੀ ਇਹਦੀ ਮੈਂ ਤੁਹਾਨੂੰ ਰਿਵੀਜ਼ਨ ਕਰਵਾ ਦਿੰਦਾ। ਵਿਟਾਮਿਨ ਏ, ਵਿਟਾਮਿਨ ਏ ਦੀ ਘਟਨਾ ਕੀ ਹੁੰਦਾ, ਏ ਅਤੇ ਅੰਦਰਾਤਾ, ਰੈਟੀਨੋਲ ਇਹਦਾ ਨੇਮ ਹੈ। ਠੀਕ ਹੈ, ਕੈਰਟ ਤੋਂ ਜ਼ਿਆਦਾ ਮਿਲਦਾ ਇਹ ਅਤੇ ਪਪਾਇਆ ਤੋਂ ਜ਼ਿਆਦਾ ਮਿਲਦਾ। ਨੰਬਰ 2 'ਤੇ ਬੀ 'ਤੇ, ਇਕੱਲੀ ਬੀ 1 ਦੀ ਗੱਲ ਕਰਦਾ, ਬੀ 'ਤੇ ਬੇਰੀਬੇਰੀ ਦਾ ਰੋਗ, ਇਹਨੂੰ ਕੀ ਕਹਿੰਦੇ ਆ, ਥਾਇਆਮਿਨ ਕਹਿੰਦੇ ਆ। ਬੀ 2 ਰਾਈਬੋਫਲੈਵਿਨ, ਇਹਦੀ ਘਟਨਾ ਕਿਹੜਾ ਰੋਗ ਹੋ ਜਾਂਦਾ, ਫੋਟੋਫੋਬੀਆ, ਜਿਹਦੇ ਨਾਲ ਆਪਣੀਆਂ ਸਕਿਨ ਪਾਟਣ ਲੱਗ ਜਾਂਦੀ ਹੈ। ਇਸ ਤੋਂ ਬਾਅਦ ਨੰਬਰ 5 'ਤੇ ਨਿਕੋਟੀਨਾਮਾਈਡ, ਇਹਨਾਂ ਕਿਹੜੀ ਘਟ ਇਹਦੀ ਘਟਨਾ ਕੀ ਹੋ ਜਾਂਦਾ, ਪਲੈਗਰਾ। ਇਹਦੇ ਬਾਅਦ ਬੀ 6 ਨੂੰ ਕੀ ਕਿਹਾ ਜਾਂਦਾ ਹੈ, ਪੈਰੀਡੋਕਸਿਨ, ਇਹਦੀ ਘਟਨਾ ਕੀ ਹੋ ਜਾਂਦਾ, ਡੀਜਨਰੇਸ਼ਨ ਆਫ ਨਰਵ। ਬੀ 12 ਕੋਵਾਲ ਓ ਮਾਈਨ, ਇਹਦੀ ਘਟਨਾ ਕੀ ਹੋ ਜਾਂਦਾ, ਇਹਦੀ ਘਟਨਾ ਹੋ ਜਾਂਦਾ ਜੀ ਪਰਨਿਕਿਓਸ ਅਨੀਮੀਆ, ਇਹਦਾ ਹੋ ਜਾਂਦਾ। ਦੇਖੋ ਇਹਦੇ 'ਚ ਪ੍ਰਸ਼ਨ ਇਹ ਮੰਨਾਂਗਾ ਕਿ ਜਿਹੜਾ ਭਾਈ ਕਿਹੜੇ ਵਿਟਾਮਿਨ ਦੇ ਵਿੱਚ ਕੋਬਾਲਟ ਹੁੰਦਾ, ਕੋਬਾਲਟ ਕਿਹੜੇ ਵਿਟਾਮਿਨ ਦੇ ਵਿੱਚ ਹੁੰਦਾ ਮੇਰੇ ਬੱਚੇ, ਉਹ ਹੁੰਦਾ ਗਾ ਬੀ 12 ਦੇ ਵਿੱਚ। ਓਕੇ ਜੀ, ਇੱਥੋਂ ਦੇਖ ਕਲੀਅਰ ਹੋ ਗਿਆ ਸਾਰਾ। ਹੁਣ ਆਪਾਂ ਚੱਲਦੇ ਹਾਂ ਅੱਗੇ, ਹੁਣ ਅੱਗੇ ਆ ਗਿਆ ਆਪਾਂ ਵਿਟਾਮਿਨ ਸੀ 'ਤੇ। ਵਿਟਾਮਿਨ ਸੀ ਇੱਕ ਇੱਕ ਇਹਦੇ ਤੁਹਾਨੂੰ ਟ੍ਰਿਕ ਦੱਸਦਾ, ਇਹਦੇ 'ਚ ਸੀਰੀਵਾਜ ਆ ਜਾਂਦੇ, ਐਸਕੋਰਬਿਕ ਐਸਿਡ ਇਹ 'ਚ ਸੀਰੀਵਾਜ ਜ਼ਿਆਦਾ ਆਉਂਦੀ ਹੈ, ਤਾਂ ਯਾਦ ਕਰਕੇ ਸਿੱਧਾ ਡਾਇਰੈਕਟ ਕਰ ਲਓ, ਵਿਟਾਮਿਨ ਸੀ ਕੀ ਸਾਇੰਟੀਫਿਕ ਨਾਮ ਹੈ, ਐਸਕੋਰਬਿਕ ਐਸਿਡ। ਇਹਦੀ ਘਟਨਾ ਕੀ ਹੋ ਜਾਂਦਾ, ਇਹਦੀ ਘਟਨਾ ਹੋ ਜਾਂਦਾ ਸਕਰਵੀ ਦੀ ਘਟਨਾ ਹੋ ਜਾਂਦੀ, ਜਿਹਦੇ ਕਰਕੇ ਆਪਣੇ ਜੋੜਾਂ ਦੇ ਵਿੱਚ ਵੀ ਥੋੜ੍ਹਾ ਮੋਟਾ ਦਰਦ ਰਹਿਣ ਲੱਗ ਜਾਂਦਾ। ਠੀਕ ਹੈ ਜੀ, ਅਤੇ ਜੋੜਾਂ ਦੇ ਵਿੱਚ ਸੋਜ ਆਉਣ ਲੱਗ ਜਾਂਦੀ, ਇਹਨੂੰ ਕੀ ਕਹਿੰਦੇ ਨੇ, ਸਕਰਬੀ। ਇਹ ਤੁਸੀਂ ਐਂ ਵੀ ਯਾਦ ਕਰ ਦਿਓ, ਦੇਖੋ ਇਹਦੇ 'ਤੇ ਇੱਕ ਦੱਸਦਾ, ਵਿਟਾਮਿਨ ਸੀ ਦੀ ਘਟਨਾ ਕੀ ਹੋ ਜਾਂਦਾ, ਵਿਟਾਮਿਨ ਸੀ ਦਾ ਸਾਇੰਟੀਫਿਕ ਨਾਮ ਕੀ ਹੈ, ਐਸਕੋਰਬਿਕ ਐਸਿਡ। ਇਹਦੀ ਘਟਨਾ ਕੀ ਹੋ ਜਾਂਦਾ, ਸੀ 'ਤੇ ਸਕਰਬੀ। ਇਹ ਐਂ ਯਾਦ ਕਰ ਲਓ, ਬੀ 'ਤੇ ਬੇਰੀਬੇਰੀ ਰੋਗ, ਏ 'ਤੇ ਅੰਧਰਾਤਾ, ਸੀ 'ਤੇ ਸਕਰਬੀ। ਓਕੇ ਜੀ, ਅਤੇ ਇਸ ਤੋਂ ਬਾਅਦ ਗੱਲ ਆ ਗਈ ਆਪਣੀ ਡੀ 'ਤੇ। ਡੀ ਨੂੰ ਕੀ ਕਹਿੰਦੇ ਆਪਾਂ, ਕੈਲਸੀ ਫਰੋਲ ਕਿਹਾ ਜਾਂਦਾ। ਇਹਦੀ ਘਟਨਾ ਕੀ ਹੋ ਜਾਂਦਾ, ਰੈਕਟਿਸ, ਜਿਹੜਾ ਵਿਟਾਮਿਨ ਡੀ ਹੈ ਜਿਹੜਾ ਜ਼ਿਆਦਾਤਰ ਆਪਾਂ ਨੂੰ ਧੁੱਪ ਤੋਂ ਮਿਲਦਾ। ਠੀਕ ਹੈ, ਇਹਦੇ ਨਾਲ ਕਾਹਦੀਆਂ ਪ੍ਰੋਬਲਮ ਆਉਂਦੀ ਹੈ ਨਾ, ਆਉਂਦੀ ਹੈ ਆਸਟਰੀਓ ਮਲੇਸ਼ੀਆ, ਇਹ ਕਾਹਦੀ ਸਟੱਡੀ ਹੈ, ਇਹ ਹੈਗੀ ਹੈ ਮਤਲਬ ਜਿੱਥੇ ਵੀ ਆਸਟਰੀਓ ਆ ਗਿਆ ਇਹ 'ਚ ਹੱਡੀਆਂ ਦਾ ਸੰਬੰਧ ਹੋਊਗਾ। ਠੀਕ ਹੈ ਜੀ, ਅਤੇ ਇਹਦੀ ਘਟਨਾ ਕੀ ਹੋ ਜਾਂਦਾ, ਰੈਕਟਿਸ, ਜਿਵੇਂ ਤੁਹਾਨੂੰ ਦੱਸਿਆ ਗਾ ਬੱਚਿਆਂ ਦੇ ਵਿੱਚ ਚੈਸਟ ਦੀ ਪ੍ਰੋਬਲਮ ਆ ਜਾਂਦੀ, ਹੋਰ ਵੀ ਕਈ ਚੀਜ਼ਾਂ ਆ ਜਾਂਦੀਆਂ। ਇਸ ਤੋਂ ਬਾਅਦ ਆ ਗਿਆ ਈ, ਵਿਟਾਮਿਨ ਈ ਨੂੰ ਯਾਦ ਕਰ ਲਓ, ਟੋਕੋ। ਵਿਟਾਮਿਨ ਈ ਨੂੰ ਕੀ ਕਹਾਂਗੇ, ਟੋਕੋ। ਅਤੇ ਟੋਕੋ ਦੇ ਵਿੱਚ ਆਪਣਾ ਆ ਗਿਆ ਜੀ ਸਟੇਰਲਿਟੀ, ਜਿਹਦਾ ਕੀ ਹੋ ਜਾਂਦਾ, ਰੀਪ੍ਰੋਡਕਟਿਵ ਫੇਲਰ। ਸਮਝ ਲਓ ਕਿ ਆਪਣਾ ਸਰੀਰ ਆ ਜਿਹੜਾ ਮਤਲਬ ਔਰਤਾਂ ਦੇ ਵਿੱਚ ਇਹਦਾ ਕੀ ਹੋ ਜਾਂਦਾ, ਬਾਂਝਪਨ। ਔਰਤਾਂ ਦੇ ਵਿੱਚ ਇਹਦੀ ਸਮਰੱਥਾ ਕੀ ਹੋ ਜਾਂਦੀ ਹੈ, ਬੱਚੇ ਪੈਦਾ ਕਰਨ ਦੀ ਸਮਰੱਥਾ ਵੀ ਘੱਟ ਜਾਂਦੀ ਹੈ, ਅਤੇ ਮਰਦਾਂ ਦੇ ਵਿੱਚ ਵੀ ਇਹਦੇ ਨਾਲ ਮਤਲਬ ਜਿਹੜਾ ਉਹਨਾਂ ਦਾ ਸੀ, ਮਤਲਬ ਤੁਸੀਂ ਸਮਝ ਗਏ ਹੋਵੋਗੇ ਕਿ ਬੱਚਾ ਪੈਦਾ ਕਰਨ ਵਾਲੀ ਜਿਹੜੀ ਉਹ ਹੁੰਦਾ ਕੈਮੀਕਲ, ਉਹ ਮਤਲਬ ਇਹਦੇ ਵਿੱਚ ਉਹਦੀ ਘਾਟ ਹੋਣ ਲੱਗ ਜਾਂਦੀ, ਅਤੇ ਔਰਤਾਂ ਦੇ ਵਿੱਚ ਬਾਂਝਪਨ ਦਾ, ਅਤੇ ਬੰਦਿਆਂ ਦੇ ਵਿੱਚ ਬੱਚਾ ਪੈਦਾ ਕਰਨ ਦੀ ਕਪੈਸਿਟੀ ਘੱਟ ਜਾਂਦੀ ਹੈ। ਵਿਟਾਮਿਨ ਈ, ਵਿਟਾਮਿਨ ਈ ਹੈ ਜਿਹੜਾ, ਇਹ ਔਰਤਾਂ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਓਕੇ ਜੀ, ਇਸ ਤੋਂ ਬਾਅਦ ਗੱਲ ਆ ਗਈ ਵਿਟਾਮਿਨ ਆਪਣਾ ਬਾਇਓਟੀਨ। ਬਾਇਓਟੀਨ ਨੂੰ ਆਪਣਾ B7 ਵੀ ਕਿਹਾ ਜਾਂਦਾ। ਸਿੱਧਾ ਪ੍ਰਸ਼ਨ ਆ ਸਕਦਾ ਕਿ B7 ਹੈ ਜਿਹੜਾ, ਉਹ ਕਿਹੜੇ ਵਿਟਾਮਿਨ ਨੂੰ ਕਿਹਾ ਜਾਂਦਾ ਹੈਗਾ। B7 ਦਾ ਦੂਸਰਾ ਨਾਮ ਕੀ ਹੈ, ਬਾਇਓਟੀਨ। ਬਾਇਓਟੀਨ ਕਾਹਦੇ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਹੇਅਰ ਲੋਸ। ਜੇ ਆਪਣੇ ਹੇਅਰ ਲੋਸ ਹੋਣ ਲੱਗਦਾ, ਉਹਦਾ ਡਾਕਟਰ ਕਹਿੰਦਾ ਕਿ ਭਾਈ ਬਾਇਓਟੀਨ ਵੱਧ ਤੋਂ ਵੱਧ ਲਾਓ, ਖਾਓ, ਅਤੇ ਇਹਦੇ ਨਾਲ ਕੀ ਹੋਊਗਾ, ਹੇਅਰ ਲੋਸ ਲੋਕ ਜੋ ਵਾਲਾਂ ਦੇ ਵਾਸਤੇ ਸਭ ਤੋਂ ਵਧੀਆ ਜਿਹੜਾ ਵਿਟਾਮਿਨ ਉਹ ਹੈਗਾ ਬਾਇਓਟੀਨ। ਇਸ ਤੋਂ ਬਾਅਦ ਆ ਗਿਆ ਵਿਟਾਮਿਨ ਕੇ। ਵਿਟਾਮਿਨ ਕੇ, ਇਹਦੀ ਵੀ ਤੁਹਾਨੂੰ ਟ੍ਰਿਕ ਦੱਸਦਾ, ਕੇ ਅਤੇ ਖੂਨ। ਖੂਨ ਨਾਲ ਆਪਣੇ ਬਲੱਡ ਦਾ ਜਿੱਥੇ ਵੀ ਕਿਤੇ ਗੱਲ ਆਊਗੀ ਬਲੱਡ ਬਾਰੇ, ਤਾਂ ਉਹਦੇ ਵਿੱਚ ਵਿਟਾਮਿਨ ਕੇ ਦਾ ਥੂਕ ਹੀ ਹੋਊਗਾ। ਠੀਕ ਹੈ ਜੀ, ਇਹਦਾ ਨਾਮ ਕੀ ਹੈ, ਫਾਈਲੋਕਿਓਨ 1। ਠੀਕ ਹੈ, ਇਹਨਾਂ ਨਾਲ ਕੀ ਹੋ ਜਾਂਦਾ ਕਿ ਮਤਲਬ ਇਹਦੀ ਘਟਨਾ ਕੀ ਹੋ ਜਾਂਦਾ, ਜਿਵੇਂ ਹੁਣ ਮਤਲਬ ਆਪਣੇ ਕੋਲ ਸੱਟ ਵੱਜ ਗਈ, 2 ਤੋਂ 3 ਮਿੰਟ ਹੁੰਦੇ ਕਿ ਆਪਣੇ ਮਤਲਬ ਉੱਥੇ ਖੂਨ ਜੰਮ ਜਾਂਦਾ, ਪਰ ਜਿਹੜੇ ਬੰਦਿਆਂ ਦੇ ਵਿੱਚ ਇਹਦੀ ਘਾਟ ਹੋ ਜਾਂਦੀ ਹੈ, ਠੀਕ ਹੈ, ਉਹਨਾਂ ਦੇ ਉਹ ਥੱਕਾ ਨਹੀਂ ਜਾਂਦਾ, ਉਹਨਾਂ ਖੂਨ ਲਗਾਤਾਰ ਹੀ ਵਹਿੰਦਾ ਜਾਂਦਾ ਹੈਗਾ। ਠੀਕ ਹੈ ਜੀ, ਵਿਟਾਮਿਨ ਕੇ ਦਾ ਇਹ ਹੁੰਦਾ, ਅਤੇ ਇਹ ਕਾਹਦੇ ਮਤਲਬ ਕਾਹਦੇ ਇਹਦੇ ਲੀਵਰ, ਸੋਇਆਬੀਨ ਅਤੇ ਕੋਲੀਫਲਾਵਰ ਇਹਦੇ ਵਾਸਤੇ ਵਧੀਆ। ਇਸ ਤੋਂ ਬਾਅਦ ਆ ਗਿਆ ਫੋਲਿਕ ਐਸਿਡ, F11 ਨੂੰ ਵੀ ਫੋਲਿਕ ਐਸਿਡ ਕਿਹਾ ਜਾਂਦਾ। ਕਈ ਵਾਰੀ ਪ੍ਰਸ਼ਨ ਡਾਇਰੈਕਟ ਪੁੱਛਦਾ ਕਿ ਫੋਲਿਕ ਐਸਿਡ ਕਿਹਨੂੰ ਕਿਹਾ ਜਾਂਦਾ, ਫੋਲਿਕ ਐਸਿਡ ਕਿਹਾ ਜਾਂਦਾ F11 ਨੂੰ। ਇਹ 'ਚ ਅਨੀਮੀਆ, ਠੀਕ ਹੈ ਜੀ, ਘਟਨਾ ਕੀ ਹੋ ਜਾਂਦਾ, ਅਨੀਮੀਆ ਹੋ ਜਾਂਦਾ।
ਠੀਕ ਹੈ ਜੀ। ਪਾਲਕ ਦੇ ਵਿੱਚ ਸਭ ਤੋਂ ਜ਼ਿਆਦਾ ਫੋਲਿਕ ਐਸਿਡ ਪਾਇਆ ਵਾ ਹੁੰਦਾ, ਅਤੇ ਇਹ ਤੁਸੀਂ ਇੱਕ ਵਾਰੀ ਦੇਖ ਲਿਓ, ਆਹ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ। ਓਕੇ ਜੀ, ਇੱਕ ਵਾਰੀ ਮੈਂ ਦੁਬਾਰਾ ਸ਼ੁਰੂ ਕਰਵਾਉਣ ਦੀ ਤਿਆਰੀ ਕਰਦਾ। ਵਿਟਾਮਿਨ ਏ ਰੈਟੀਨੋਲ, ਵਿਟਾਮਿਨ B1 ਥਾਇਆਮੀਨ, B2 ਰਾਈਬੋਫਲੈਵਿਨ, B5 ਨਿਕੋ, B6 ਪੈਰੀਡੋਕਸਿਨ, B12 ਕੋਵਾਲ ਮਾਈਨ। ਇਸ ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਸਾਨੂੰ ਟਰਿਕਾਂ ਦੱਸੀਆਂ ਬਈ, ਉਹਦੇ ਨਾਲ ਯਾਦ ਕਰ ਲਏ। ਇਸ ਤੋਂ ਬਾਅਦ ਸੀ ਐਸਕੋਰਬਿਕ ਐਸਿਡ, ਡੀ ਕੈਲਸੀਫਰੋਲ, ਈ ਟੋਕੋਫੈਰਲ, ਐੱਚ ਬਾਇਓਟੀਨ, ਕੇ ਫਾਈਲੀਕਿਓ1, ਅਤੇ ਫੋਲਿਕ ਐਸਿਡ। ਠੀਕ ਹੈ ਜੀ। ਦੇਖੋ ਜੀ, ਇਸ ਤੋਂ ਬਾਅਦ ਇੱਕ ਵਿਟਾਮਿਨ ਦਾ ਇੱਕ ਥੋੜ੍ਹਾ ਜਿਹਾ ਰਹਿ ਗਿਆ ਸੀ, ਉਹਨੂੰ ਮੈਂ ਅਲੱਗ ਤੋਂ ਕਰਿਆ। ਦੇਖੋ, ਪ੍ਰਸ਼ਨ ਇਹ ਆ ਸਕਦਾ ਕਿ ਜੇ ਵਿਟਾਮਿਨ ਦੀ ਖੋਜ ਕਿਹਨੇ ਕਰੀ ਸੀ? ਇਹਦੀ ਖੋਜ ਕਰੀ ਸੀ ਫੰਕ ਨੇ 1912 ਦੇ ਵਿੱਚ। ਠੀਕ ਹੈ ਜੀ। ਦੂਸਰੀ ਗੱਲ, ਵਿਟਾਮਿਨ ਆਰ ਅਸੈਸਰੀ ਫੂਡ ਫੈਕਟਰ, ਪਲੇ ਵਿਟਲ ਰੋਲ ਇਨ ਗਰੋਥ, ਨਿਊਟ੍ਰੀਸ਼ਨ ਐਂਡ ਮੈਟਾਬੋਲਿਕ ਪ੍ਰੋਸੈਸ। ਜਿਹੜੇ ਵਿਟਾਮਿਨ ਆ, ਇਹ ਆਪਣੇ ਸਰੀਰ ਦੀ ਗਰੋਥ ਵਾਸਤੇ, ਆਪਣੇ ਸਰੀਰ ਨੂੰ ਨਿਊਟ੍ਰੀਸ਼ਨ ਵਜੋਂ ਤਾਕਤ ਦੇਣ ਵਾਸਤੇ, ਅਤੇ ਮੈਟਾਬੋਲਿਕ ਆਪਣੇ ਸਰੀਰ ਦੇ ਵਿੱਚ ਜਿਹੜੀਆਂ ਅੰਦਰ ਚੀਜ਼ਾਂ ਹੈਗੀਆਂ, ਆਪਾਂ ਕੁਝ ਖਾਂਦੇ ਹਾਂ ਉਹਨੂੰ ਤੋੜ ਕੇ ਪ੍ਰੋਟੀਨ ਦੇ ਵਿੱਚ ਬਦਲ, ਵਿਟਾਮਿਨਾਂ ਦੇ ਵਿੱਚ ਉਹ ਚੀਜ਼ਾਂ ਬਦਲੀਆਂ ਜਾਂਦੀਆਂ ਹੈਗੀਆਂ। ਇਸ ਤੋਂ ਬਾਅਦ ਫੈਟ ਦੇ ਵਿੱਚ ਤਾਂ ਕਿਹੜੇ ਕਿਹੜੇ, ਮਤਲਬ ਚਰਬੀ ਦੇ ਵਿੱਚ ਕਿਹੜੇ ਕਿਹੜੇ ਘੁਲਦੇ ਹੈਗੇ, ਅਤੇ ਪਾਣੀ ਦੇ ਵਿੱਚ ਕਿਹੜੇ ਕਿਹੜੇ ਘੁਲਦੇ ਆ ਉਹ ਯਾਦ ਕਰੋ। ਫੈਟ ਦੇ, ਚਰਬੀ ਦੇ ਵਿੱਚ ਕਿਹੜੇ ਕਿਹੜੇ ਘੁਲਦੇ ਆ? ਉਹ ਘੁਲਦੇ ਆ ਕੀੜਾ, ਠੀਕ ਹੈ, ਕੀੜਾ ਤੋਂ ਯਾਦ ਕਰ ਲਓ, ਕੀੜਾ। ਅਤੇ ਦੂਸਰਾ, ਇਸ ਤੋਂ ਬਾਅਦ ਜਿਹੜੇ ਦੋ ਰਹਿ ਗਏ ਉਹ ਹੈਗੇ ਬੀ ਅਤੇ ਸੀ। ਫੋਲਿਕ ਐਸਿਡ ਇਜ਼ ਨੈਸ਼ਨ ਆਇਲ ਫੋਰ ਨਿਊਟ੍ਰੀਸ਼ਨ ਫੋਰ RBC। ਜਿਹੜਾ ਫੋਲਿਕ ਐਸਿਡ ਹੈਗਾ, ਇਹ RBC ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ, ਜਿਹਨੂੰ ਕਹਿੰਦੇ ਮੈਂ ਰੈੱਡ ਬਲੱਡ ਕੋਰਪਸੂਲ ਵੀ ਕਹਿੰਦੇ, ਇਹਨੂੰ ਰੈੱਡ ਬਲੱਡ ਸ਼ੈੱਲ ਵੀ ਕਹਿ ਦਿੰਦੇ ਆ। ਓਕੇ ਜੀ। ਇਸ ਤੋਂ ਬਾਅਦ ਆਪਣਾ ਜਿਹੜਾ ਅਗਲਾ ਟੋਪਿਕ ਹੈ ਉਹ ਹੈਗਾ ਇਹ ਕਾਮਨ ਮੈਡੀਸਨ ਪਲਾਂਟ ਦੇ ਯੂਜ, ਉਹ ਕੈਮੀਕਲ ਪਲਾਂਟ ਬੱਚੇ ਜਿਹੜੇ ਆਪਣੇ ਡੇਲੀ ਬੇਸਿਸ 'ਤੇ ਯੂਜ਼ ਹੁੰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? ਕਾਮਨ ਬੇਸਡ, ਕਾਮਨ ਮੈਡੀਸਨ ਪਲਾਂਟ ਦੇ ਯੂਜ। ਇਹ 'ਚ ਪ੍ਰਸ਼ਨ ਕੀ ਬਣ ਸਕਦਾ ਜੀ? ਇਹ 'ਚ ਪ੍ਰਸ਼ਨ ਇਹ ਬਣ ਸਕਦਾ ਕਿ ਤੁਹਾਨੂੰ ਲਿਖ ਕੇ ਦੇ ਦੇਣਗੇ ਇਹਨਾਂ 'ਚੋਂ ਕਿਹੜੇ ਮੈਡੀਸਨ ਪਲਾਂਟ ਆ ਜਿਹੜੇ ਆਪਣੇ ਵਾਸਤੇ ਸਹੀ ਨੇ। ਦੇਖੋ ਜੀ, ਸਭ ਤੋਂ ਪਹਿਲੀ ਗੱਲ ਜਿਹੜੀ ਆਪਾਂ ਕਰਦੇ ਹਾਂ ਉਹ ਹੈਗਾ ਗਾ ਬੈਲਾਡੋਨਾ। ਬੈਲਾਡੋਨਾ ਦਾ ਕੀ ਨਾਮ ਹੈਗਾ, ਸਾਇੰਟੀਫਿਕ ਨਾਮ ਕੀ ਇਹਦਾ? ਐਟਰੋਪਾ ਬੈਲਾਡੋਨਾ। ਦੇਖੋ, ਇਹਦੇ ਨਾਂ ਦੇ ਵਿੱਚ ਹੀ ਬੈਲਾਡੋਨਾ ਨਾਮ ਦੇ ਵਿੱਚ ਵੀ ਪਿਆ ਹੈਗਾ, ਕਾਮਨ ਨੇਮ ਵੀ ਇਹਦਾ ਬੈਲਾਡੋਨਾ, ਅਤੇ ਜਿਹੜਾ ਇਹਦਾ ਸਾਇੰਟੀਫਿਕ ਨੇਮ ਹੈ ਉਹ ਵੀ ਬੈਲਾਡੋਨਾ। ਇਹਦੇ ਕੀ ਯੂਜ ਕਰਦੇ ਹਾਂ ਆਪਾਂ, ਕੀ ਚੀਜ਼ਾਂ ਲੈਂਦੇ ਹਾਂ ਪੌਦੇ ਦੇ? ਇਹਦੇ ਆਪਾਂ ਲੈਂਦੇ ਹਾਂ ਲੀਵਸ, ਠੀਕ ਹੈ ਜੀ। ਇਹਦੇ ਕੀ ਲੈਂਦੇ ਹਾਂ ਆਪਾਂ? ਲੀਵਸ, ਪੱਤੇ। ਇਸ ਤੋਂ ਬਾਅਦ ਕੈਮੀਕਲ ਕੰਟੈਂਟ ਕਿਹੜਾ ਹੁੰਦਾ ਇਹ 'ਚ? ਐਟਰੋਪਾਈਨ। ਅਤੇ ਇਸ ਤੋਂ ਬਾਅਦ ਯੂਜ਼ ਕੀ ਹੈ? ਨਿਊਰੋਲੋਜਿਸ ਪੇਨ, ਨਿਊਰੋਲੋਜਿਸ, ਨਿਊਰੋਲੋਜੀ ਦਾ ਮਤਲਬ ਹੁੰਦਾ ਦਿਮਾਗ ਨਾਲ ਸੰਬੰਧਿਤ ਬਿਮਾਰੀਆਂ ਦੇ ਵਾਸਤੇ ਇਹ ਜ਼ਰੂਰੀ ਹੁੰਦਾ। ਇਹਦੇ ਵਿੱਚ ਤੁਸੀਂ ਸਿਰਫ ਯਾਦ ਕਰਨ ਦੀਆਂ ਚੀਜ਼ਾਂ ਕੀ ਯਾਦ ਕਰੋਗੇ? ਦੇਖੋ, ਇਸ ਤਰ੍ਹਾਂ ਦਾ ਯਾਰ ਬਾਹਲਾ ਵੱਡਾ ਵਗ ਜੂਗਾ, ਤੁਹਾਡੇ ਵੀ ਯਾਦ ਨਹੀਂ ਹੋਣਾ। ਤੁਸੀਂ ਇੱਕ ਤਾਂ ਕਰ ਲਿਓ ਇਹਦੇ ਵਿੱਚ ਆਹ, ਇੱਕ ਕਰ ਲਿਓ ਆਹ, ਠੀਕ ਹੈ, ਆਹ ਛੱਡ ਦਿਓ ਚਾਹੇ ਵਿਚਕਾਰਲਾ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਅਸ਼ਵਗੰਧਾ। ਅਸ਼ਵਗੰਧਾ ਦੇ ਕੀ ਚੀਜ਼ ਹੁੰਦੀ ਹੈ? ਰੂਟ ਹੁੰਦੀਆਂ, ਜੜ੍ਹਾਂ ਹੁੰਦੀਆਂ ਹੈਗੀਆਂ। ਸਰਫਗੰਧਾ, ਇਹ ਵੀ ਜੜ੍ਹਾਂ ਹੁੰਦੀਆਂ। ਸਫੈਦ ਮੂਸਲੀ, ਇਹ ਵੀ ਜੜ੍ਹਾਂ ਹੁੰਦੀਆਂ। ਓਪੀਅਮ ਪੋਪੀ, ਇਹ ਫਰੂਟ ਹੁੰਦਾ, ਠੀਕ ਹੈ। ਇਸਮਾਗੋਲ, ਇਹ ਹਸਕ ਸੀਡ ਬੀਜ ਹੁੰਦਾ। ਗੂਗਲ, ਇਹ ਗਮ ਰੈਸ਼ਨ ਹੁੰਦਾ, ਠੀਕ ਹੈ, ਗਮ। ਇਹਦਾ ਨਾ ਇੱਕ ਮਤਲਬ ਜਿਵੇਂ ਆਪਾਂ ਗੂੰਦ ਹੁੰਦੀ ਉਹ ਚੀਜ਼ ਹੁੰਦੀ ਹੈ ਇੱਕ, ਜਿਹੜੀ ਕੰਮ ਹੁੰਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਆਪਾਂ ਮਿਨਰਲ ਦੀ ਡੈਫੀਸ਼ੀਐਂਸੀ। ਕੈਲਸ਼ੀਅਮ ਦੀ ਘਾਟ ਨਾਲ ਕੀ ਰੋਗ ਹੁੰਦਾ? ਕੈਲਸ਼ੀਅਮ ਦੀ ਘਾਟ ਨਾਲ ਹੁੰਦਾ ਰਿਕਟਸ, ਹੱਡੀਆਂ ਦਾ ਰੋਗ। ਫਾਸਫੋਰਸ ਦੀ ਘਾਟ ਨਾਲ ਵੀ ਰਿਕਟਸ ਅਤੇ ਹੱਡੀਆਂ ਦਾ ਰੋਗ ਹੁੰਦਾ ਗਾ। ਆਇਰਨ ਦੀ ਘਾਟ ਨਾਲ ਕੀ ਹੁੰਦਾ? ਅਨੀਮੀਆ। ਜਿੰਕ ਦੀ ਘਾਟ ਨਾਲ ਕੀ ਹੋ ਜਾਂਦਾ ਗਾ? ਪੈਰਾਕੇਟਾਸਿਸ। ਇਸ ਤੋਂ ਬਾਅਦ ਮੈਗਨੀਸ਼ੀਅਮ ਦੀ ਘਾਟ ਨਾਲ ਕੀ ਹੋ ਜਾਂਦਾ? ਪੈਰੀਸਿਸ। ਆਇਓਡੀਨ ਦੀ ਘਾਟ ਨਾਲ ਗੋਇਟਰ। ਕੋਵਾਲਟ ਦੀ ਘਾਟ ਨਾਲ ਕੋਸਟ ਡਿਸੀਜ, ਠੀਕ ਹੈ ਜੀ। ਇਹ ਚੰਗੀ ਤਰ੍ਹਾਂ ਦੇਖ ਲਿਓ। ਇਸ ਤੋਂ ਬਾਅਦ ਆ ਗਿਆ ਮਿਨਰਲ। ਮਿਨਰਲ ਜਿਹੜੇ ਹੈਗੇ ਆ ਉਹ ਆਪਣੇ ਹੈਗੇ ਆ MO, ਜਿਹਨੂੰ ਆਪਾਂ ਕਹਿੰਦੇ ਮੋਲੀਡੈਂਸਿਸ, ਇਹਦੀ ਘਾਟ ਨਾਲ ਹੋ ਜਾਂਦਾ। ਫਲੋਰੀਨ ਦੀ ਘਾਟ ਨਾਲ ਫਲੋਰੀਸਿਸ ਹੋ ਜਾਂਦਾ, ਅਤੇ ਸੋਲੀਨੀਅਮ ਦੀ ਘਾਟ ਨਾਲ ਕੀ ਹੋ ਜਾਂਦਾ ਗਾ? ਡਿਗਨਾਲਾ ਐਂਡ ਅਲਕਲੀ ਡਿਸੀਜ। ਇਸ ਤੋਂ ਬਾਅਦ ਐਲੀਮੈਂਟ, ਕੈਲਸ਼ੀਅਮ ਅਤੇ ਮੈਗਨੀਸ਼ੀਅਮ, ਜਿਹਨੂੰ ਆਪਣੇ ਸਰੀਰ ਦੇ ਵਿੱਚ ਕੈਲਸ਼ੀਅਮ, ਜਿਹੜੀ ਆਪਣੀ ਪਾਥਰੀ ਹੁੰਦੀ ਹੈ, ਠੀਕ ਹੈ ਜੀ, ਉਹ ਬਣੀ ਹੁੰਦੀ ਹੈ ਆਪਣੀ ਆਪਣੀ ਕੈਲਸ਼ੀਅਮ ਦੀ, ਉਹ ਬਣੀ ਹੁੰਦੀ ਹੈ ਆਪਣੀ ਕੈਲਸ਼ੀਅਮ ਦੀ, ਪਾਥਰੀ ਹੁੰਦੀ ਹੈ ਜਿਹੜੀ। ਅਤੇ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਆਕਸਾਈਡ ਦੇ ਜਿਹੜਾ ਆਪਣੇ ਸਰੀਰ ਦੇ ਵਿੱਚ ਘਾਟ ਹੋ ਜਾਂਦੀ ਹੈ, ਇਹਨਾਂ ਕਿਹੜੀ ਬਿਮਾਰੀ ਪੈਦਾ ਹੋ ਜਾਂਦੀ ਹੈ? ਇਹਨਾਂ ਨਾਲ ਹੋ ਜਾਂਦੀ ਹੈ ਆਪਣੀ ਕਿਡਨੀ ਸਟੋਨ। ਇਸ ਤੋਂ ਬਾਅਦ ਆ ਗਿਆ ਲੈੱਡ। ਲੈੱਡ ਨਾਲ ਕੀ ਹੋ ਜਾਂਦਾ? ਮੈਂਟਲ ਰਿਟਾਰਡੇਸ਼ਨ, ਦਿਮਾਗ ਦੀਆਂ ਪ੍ਰੋਬਲਮ। ਫਲੋਰਾਈਡ, ਫਲੋਰੋਸਿਸ, ਆਰਸੈਨਿਕ ਪੋਇਜ਼ਨਿੰਗ, ਆਇਰਨ ਕੋਂਸਟੀਪੇਸ਼ਨ, ਠੀਕ ਹੈ ਜੀ। ਇਹ ਆ ਗਿਆ ਇਹਦੇ ਘਾਟ ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੁੰਦੀਆਂ। ਇਸ ਤੋਂ ਬਾਅਦ ਆ ਗਿਆ ਸਭ ਤੋਂ ਜ਼ਰੂਰੀ ਆਪਣਾ
2004 ये प्रश्न ये आऊगा कि जेड़ा इंटरनेशनल ईयर ऑफ राइस जेड़ा राइस का इंटरनेशनल ईयर 2004 का 2004 का किहड़ा साल घोषित किया गया सी इंटरनेशनल ईयर ऑफ राइस 2005 का इंटरनेशनल ईयर ऑफ फिजिक्स 2006 का इंटरनेशनल ईयर ऑफ डिसार्ट एंड डिसार्टिफिकेशन 2007 का इंटरनेशनल ईयर ऑफ बटर तो 2008 का इंटरनेशनल ईयर ऑफ पोटैटो तो इंटरनेशनल ईयर ऑफ फाइबर 2009 2010 इंटरनेशनल ईयर ऑफ बायोडाइवर्सिटी 2011 इंटरनेशनल ईयर ऑफ फॉरेस्ट एंड इंटरनेशनल ईयर ऑफ केमिस्ट्री 2012 इंटरनेशनल ईयर ऑफ कोऑपरेटिव 2012 ईयर ऑफ हॉर्टीकल्चर ये 12 के 12 2004 तो लेकर 2012 तक के सू ईयर चंगी तरह याद होने चाहिए ने ठीक है जी। इस तो बाद जो अपना आ गया फेस्टिवल कि फेमस फेस्टिवल अपने इन्होंने एक क्वेश्चन पक्की बन ही बनना गा 15 मार्च में क्यों वर्ल्ड कंज्यूमर डे कि आप खपत करते हैं 21 मार्च में वर्ल्ड फॉरैसट डे तो यह राजस्थान का दा तां दिता गया क्योंकि राजस्थान के पेपर के प्रश्न आया वा सी करके राजस्थान डे मनाया जाता जे पूछ लिया पंजाब डे कदों मनाया जाता उस पता ही है 1 नवंबर 1966 को। इस तो बाद आ गया 5 जून 5 जून आप मना इनवायरमेंट डे तो 11 को की मनाने आप वर्ल्ड पॉपुलेशन डे 16 को की मनाया जाता ICAR डे तो 16 सितंबर को अजोन डे तो 16 अक्टूबर को वर्ल्ड फूड डे तो 4 दिसंबर को वूमेन इन एग्रीकल्चर डे ठीक है जी। ये डे भी चंगी तरह याद होने चाहिए है तो ये नहीं भुलने तो एक बार तुम चंगी तरह देख लो आ विटामिन सी अपने सारे A B B2 B5 B6 B12 CDEHK तो फोलिक एसिड जिन्होंने आप F7 कहने हैं ठीक है जी। एक बार रोक रोक के तुम याद करके देख लो। इस तो बाद डे करवा के गया मैं ये चंगी तरह देख लो बस इन्हें देख लो कि जड़ा केड़िया होंगे तो दूसरी चीज़ केड़ी होंगी है जड़ा के बस कॉमन नेम ही देख लो इन्हें कि मतलब पार्ट केड़ा केड़ा यूज करते हैं आपका तो कॉमन नेम की है। इस तो बाद घाट भी देख लो आ भी जरूरी है डेफिशिएंसी का की हो जाता है तो आज तुम दसा सी किवें बनया गा सारा देख लो एक बार तो ये चंगी तरह तुम सारे एक बार पढ़ लो ये तो चैनल अपने सबसक्राइब कर दो।